ਸ਼੍ਰੀ ਅਕਾਲ ਪੰਨਾ ਹੈ ਲੈ ਦਾਣਾ ਲਾ ਦਾਂ ਮੈਂ ਸਾਨੂੰ ਦੁੱਧ ਦੀ ਘੁੱਟ ਨਹੀਂ ਦੇਣੀ ਹੈਗੀ ਜਮਾਂ ਵੀ ਕਿਹੜਾ ਕੋਈ ਡੰਗਰਾਂ ਕਣੀ ਗੌਰ ਕਰਦਾਗਾ ਨਹੀਂ ਭੈਣੇ ਨਹੀਂ ਕਿੱਥੇ ਵੜ ਰਹੀ ਐ ਨਹੀਂ ਆ ਜਾ ਭੈਣੇ ਆ ਜਾ ਲੰਗਿਆ ਮੈਂ ਕਿਹਾ ਹੁਣ ਭੈਣ ਜਮੀ ਨਹੀਂ ਦਿਖਾਈ ਦਿੰਦੀ ਹੈਗੀ ਨਹੀਂ ਖਾਏ ਨਹੀਂ ਮੈਂ ਮਰ ਜਾਂ ਆ ਤੂੰ ਕੀ ਕਰੀ ਜਾਨੀ ਐ ਹੈ ਨਹੀਂ ਭੈਣੇ ਤੂੜੀ ਪਾਉਂਦੀਆਂ ਡੰਗਰਾਂ ਨੂੰ ਦਾਣਾ ਲਾਉਂਦੀਆਂ ਦੁੱਧ ਦੀ ਘੁੱਟ ਨਹੀਂ ਦੇਣੀ ਹੱਥ ਨੇ ਹੁਣ ਕੀ ਕਰਾਂ ਹੋਰ ਨਹੀਂ ਐਸ ਉਮਰੇ ਭੈਣੇ ਕਿਸੇ ਡੰਗਰ ਪਸ਼ੂ ਨੇ ਜੇ 60 ਫਿੱਟ ਮਾਰੀ ਤੇਰਾ ਚੂਲਾ ਜਾਊਗਾ ਟੁੱਟ ਹੈ ਦੱਸ ਤੈਨੂੰ ਕੌਣ ਸਾਮੂਗਾ ਭਲਾ ਨਹੀਂ ਭੈਣੇ ਕੀ ਕਰਾਂ ਜੇ ਤੇਰੀ ਗੱਲ ਉਦੋਂ ਮੰਨ ਲੈਂਦੀ ਚੰਗੀ ਰਹਿੰਦੀ ਨਹੀਂ ਭੈਣੇ ਮੈਂ ਤਾਂ ਐ ਟੰਗ ਰੱਖੀਆਂ ਸੂਲੀ ਤੇ ਬਹੂ ਨੇ ਡੱਕਾ ਨਹੀਂ ਤੋੜਦੀ ਭੈਣੇ ਸਾਰਾ ਹੀ ਪਿਆਗਾ ਉਹ ਪਈਆ ਮਹਾਰਾਣੀ ਬਣੀ ਕਹਿੰਦੀ ਮੇਰਾ ਤਾਂ ਬੰਨਾ ਮੇਰਾ ਤਾਂ ਬੰਨਾ ਪੁੱਛਣਾ ਕੁਛ ਭੈਣੇ ਬੁਰਾ ਹਾਲ ਹੋ ਰਿਹਾ ਕਿਸੇ ਨੂੰ ਕਹਿ ਕੇ ਸੁਣਾਉਣ ਜੋਗੀ ਵੀ ਨਹੀਂ ਹੈਗੀ ਨਹੀਂ ਫੇਰ ਉਦੋਂ ਮੈਂ ਤੈਨੂੰ ਕਿਹਾ ਨਹੀਂ ਕਰਦੀ ਵੀ ਭੈਣੇ ਇੰਨਾ ਸਿਰ ਨਾ ਇਹਨੂੰ ਚੜਾ ਨਹੀਂ ਮੈਨੂੰ ਕੀ ਪਤਾ ਦੀ ਭੈਣੇ ਵੀ ਮੇਰੀ ਸਿਰ ਚ ਗਲੀਆਂ ਕਰੂਗੀ ਇਹ ਉਦੋਂ ਤਾਂ ਤੈਨੂੰ ਮੈਂ ਬੁਰੀ ਲੱਗਦੀ ਸੀ ਨਹੀਂ ਹੋਰ ਭੈਣੇ ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਦੀ ਸੀ ਨਹੀਂ ਭੈਣੇ ਜਿੱਦਣ ਤੂੰ ਪਹਿਲੇ ਦਿਨ ਆਈ ਤੀ ਜਿਵੇਂ ਉਦਣੀ ਤੇਰੀ ਮੰਨ ਲੈਂਦੀ ਚੰਗੀ ਰਹਿੰਦੀ ਯਾਦ ਨਹੀਂ ਤੈਨੂੰ ਦੇਖਣੇ ਪੈਣੇ ਸੀ ਚੱਲ ਭੈਣੇ ਹੁਣ ਤਾਂ ਗੱਲ ਪਿਆ ਢੋਲ ਵਜਾਉਣਾ ਪਊਗਾ ਹੋਰ ਕੀ ਕਰਾਂ ਮੁੰਡਾ ਨਹੀਂ ਸੁਣਦਾ ਭੈਣੇ ਕੋਈ ਗੱਲ ਨਾ ਮੁੰਡਾ ਹੱਥ ਲਾ ਜਵਾਕ ਨਹੀਂ ਦਿੱਦਾ ਜੰਮੂਗੀ ਹੋਰ ਕੀ ਕਿਸੇ ਨੇ ਜੰਮੇ ਨਹੀਂ ਹੈਗੇ ਭਲਾ ਭੈਣੇ ਮੈਂ ਕਿਹੜਾ ਜੰਮੇ ਨਹੀਂ ਤੇਰੇ ਸਾਹਮਣੇ ਸਾਰਾ ਦਿਨ ਫਿਰੀ ਜਾਂਦੀ ਦੀ ਡੰਗਰਾਂ ਦਾ ਵੀ ਕਰਦੀ ਦੀ ਖੇਤ ਵੀ ਜਾਂਦੀ ਦੀ ਟੋਕਰਾ ਰੋਟੀਆਂ ਦਾ ਲੈ ਕੇ ਨਰਮੇ ਪਕਾਹਾ ਹੋਇਆ ਕਰਦੇ ਹੈ ਹੁਣ ਵਾਲੀਆਂ ਤਾਂ ਭੈਣੇ ਇਹਨਾਂ ਦੀ ਦੀਦੀ ਹੋ ਰਿਹਾਗਾ ਨਹੀਂ ਜਵਾਕ ਤਾਂ ਮੈਂ ਵੀ ਜੰਮੇ ਨੇ ਭੈਣੇ ਮੈਂ ਤਾਂ ਕੋਈ ਨਹੀਂ ਐ ਮੰਜਾ ਮੱਲ ਕੇ ਪਈ ਹੈਗੀ ਫਿਰ ਹੁਣ ਛੋਡੀ ਪਈ ਐ ਕੀ ਕਰਾਂ ਭੈਣੇ ਮੈਂ ਪੈਂਦਾ ਹੁੰਦਾ ਭਲਾ ਲੈ ਭੈਣੇ ਹੁਣ ਕੀ ਮੋਟਾ ਦੇਖਣਾ ਚਾਹੀਦਾ ਮੜਾ ਮੋਟਾ ਨਾਲ ਕੰਮ ਕਰਾਵੇ ਨਾ ਤਾਂ ਭੈਣੇ ਡੰਗਰਾਂ ਦਾ ਘਰੇ ਡੰਗਰਾਂ ਦਾ ਵੀ ਛੱਡ ਗਈ ਉਹ ਮੁੰਡਾ ਕਦੇ ਦੇ ਲੱਤਾਂ ਕੁੱਟਣ ਲੱਗ ਜਾਂਦਾ ਕਦੇ ਸਿਰ ਕੁੱਟਣ ਲੱਗ ਜਾਂਦਾ ਮੈਂ ਤਾਂ ਖਾ ਲਈ ਭੈਣੇ ਪੁੱਛਣਾ ਕੁਛ ਦੁੱਖ ਰੋਣ ਜੋਗੀ ਨਹੀਂ ਲਾਜ ਭੈਣੇ ਉੱਥੇ ਬੈਠ ਕੇ ਗੱਲਾਂ ਕਰਾਂਗੇ ਦੋ ਨਾ ਫਿਰ ਤੂੰ ਬੁੜੇ ਨੂੰ ਕਹਿਤਾ ਮੜਾ ਮੋਟਾ ਨਹੀਂ ਕੀ ਕਹਾਂ ਅਗਲਾ ਕਹਿ ਦੂਗਾ ਸਿਆਣੀ ਵਿਆਣੀ ਆ ਮੈਨੂੰ ਇਹ ਫੇਰ ਕਹਿਣਗੇ ਨਾ ਭੈਣੇ ਮੜਾ ਜੇ ਤਾੜ ਕੇ ਰੱਖਿਆ ਕਰ ਐ ਤੂੰ ਕਿਵੇਂ ਕਰੇਂਗੀ ਗਾਹਾਂ ਗਾਹਾਂ ਇਹ ਤਾਂ ਜਮੀ ਫਿਰ ਨਹੀਂ ਬਡੇਰੇ ਤੇਰੇ ਹੱਡ ਹੋ ਜਾਣਗੇ ਨਹੀਂ ਬਡੇਰੇ ਕੀ ਹੁਣੀ ਗੋਡੇ ਦੁਖਦੇ ਨੇ ਤੁਰਿਆ ਨਹੀਂ ਜਾਂਦਾ ਆ ਜਾ ਫੇਰ ਭਲਾ ਕਿੱਥੋਂ ਕਰੇਂਗੀ ਲੈ ਕੁੜੇ ਕੱਪੜਾ ਦੀ ਤਾਇਆ ਮਾਰ ਦੇ ਹੋਰ ਤਾਂ ਨਹੀਂ ਕੋਈ ਕੰਮ ਕਰਦੀ ਸਾਰਾ ਦਿਨ ਦੱਸ ਪਹਿਲਾਂ ਮੈਨੂੰ ਐਂ ਦੱਸ ਮੇਰੇ ਨਾਲ ਬੰਨਿਆ ਹੋਇਆਗਾ ਹੁਣ ਧੋਤੇ ਬੈਠੀ ਬੈਠੀ ਤੈ ਤਾਂ ਕਰ ਸਕਦੀ ਆ ਮੇਰੇ ਤੋਂ ਨਹੀਂ ਹੁੰਦਾ ਹੈਗਾ ਤੁਹਾਨੂੰ ਇੱਕ ਵਾਰੀ ਕਹਿਤਾ ਨਾ ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਐਂ ਨਹੀਂ ਸਰਦਾ ਹੁੰਦਾ ਵੀਰ ਨਾਲੇ ਐਂ ਕੀ ਹੁੰਦਾ ਹੈਗਾ ਮਾੜਾ ਮੋਟਾ ਬੈਠੀ ਬੈਠੀ ਨੇ ਸਬਜ਼ੀ ਚੀਰ ਲਈ ਕੱਪੜੇ ਤੈ ਕਰ ਲਈ ਬੈਠੀ ਬੈਠੀ ਭਾਂਡੇ ਮਾਂਜੀ ਜਾਇਆ ਕਰ ਇੰਨਾ ਤਾਂ ਕਰ ਸਕਦੇ ਆ ਤੋਰੇ ਫੇਰ ਨਹੀਂ ਕਰਦੀ ਜੇ ਮੇਰੇ ਤੋਂ ਨਹੀਂ ਹੁੰਦਾ ਕਰਨਾ ਕਰੋ ਨਹੀਂ ਆਪਦਾ ਨੌਕਰਾਣੀ ਰੱਖ ਲਓ ਠੀਕ ਹੈ ਮੈਂ ਐਮੋ ਨਹੀਂ ਕੋਈ ਕੰਮ ਕਰਕੇ ਦਿੰਦੀ ਹੈਗੀ ਮੇਰੇ ਕਿਉਂ ਬਦਲ ਲੈਣੀ ਆ ਜਵਾਕ ਤਾਂ ਮੇਰੇ ਵੀ ਹੋਇਆ ਤੀਗਾ ਪਰ ਆ ਲਸਣੀ ਕਦੇ ਕਰੇ ਤੀਗੇ ਮੈਂ ਮੇਰੇ ਤਾਂ ਹੁੰਦਾ ਪੇਡੂ 'ਚ ਦਰਦ ਮੇਰੇ ਤੋਂ ਨਹੀਂ ਕੋਈ ਕੰਮ ਹੁੰਦਾ ਨਾਲੇ ਮੇਰਾ ਦੁਖਦਾ ਸਿਰ ਜਿਹੜਾ ਲਿਹਾ ਜਾ ਪੇਡੂ ਕਿਹਾ ਜਾ ਹੋ ਗਿਆ ਜਿਹੜਾ ਦਰਦ ਹੁੰਦਾ ਪੇਡੂ 'ਚ ਤੇਰੇ ਸਾਰਾ ਨਾਲ ਡੰਗਰ ਹੋਈ ਰਹੇ ਨੇ ਸਾਰਾ ਦਿਨ ਭਾਂਡੇ ਮਾਂਜਦੀ ਰਹਿਣੀ ਆ ਬੜਾ ਸਿਆਪਾ ਸਿੜਿਆ ਓਹੋ ਆਪੇ ਸਿਰ ਚੜਾ ਲਈ ਹੁਣ ਬੇਲੇ ਨੂੰ ਪਸਤਾਈ ਜਾ ਹੁਣ ਕੀ ਬਣਦਾਗਾ ਆਪੇ ਫੁੱਕਣਾ ਫੁੱਕਣਾ ਪਊਗਾ ਉਹਨੂੰ ਤਾਂ ਸਰ ਗਿਆ ਕਹਿ ਕੇ ਅੰਦਰ ਵੜ ਗਈ ਕਹਿੰਦੀ ਮੇਰੇ ਤਾਂ ਪੇਡੂ 'ਚ ਦਰਦ ਆਉਂਦਾ ਜੈਰੋ ਦਾ ਮੇਰੇ ਪੇਡੂ ਏ ਨਹੀਂ ਹੈਗਾ ਜਿਹੜੀ ਮੈਂ ਸਾਰਾ ਦਿਨ ਫਿਰਦੀ ਰਹਿੰਦੀ ਹੈਗੀ ਕਦੇ ਨੀਰਾ ਪਾ ਦੇ ਕਦੇ ਗੋਹਾ ਸੁੱਟਿਆ ਕਦੇ ਭਾਂਡੇ ਮਾਂਜਦੇ ਕਦੇ ਪੋਚਾ ਲਾ ਦੇ ਸਿਰ ਖੁਰਕਣ ਦਾ ਟਾਈਮ ਨਹੀਂ ਲੱਗਦਾ ਸੀਂਖ ਲਾਉਣਾ ਸਾਰਾ ਦਿਨ ਦੱਸ ਵੀ ਆਹ ਤਾਂ ਕਰਦੇ ਤੂੰ ਬੈਠੀ ਬੈਠੀ ਕਿ ਤੂੰ ਲਿੱਸੀ ਹੁੰਦੀ ਆ ਕੋਈ ਗੱਲ ਨਹੀਂ ਆਏ ਕਿ ਦੱਸ ਜੈਰੋ ਦਾ ਵੀ ਕੰਨ ਤਾਂ ਹੀ ਜਵਾਕ ਡਿੱਗਦਾ ਗਾ ਕੋਈ ਗੱਲ ਨਹੀਂ ਕੀ ਹੋ ਗਿਆ ਦੱਸੀ ਐ ਪਈਏ ਕੁਛ ਨਹੀਂ ਬਸ ਸਿਰ 'ਚ ਦਰਦ ਹੁੰਦਾ ਸੀਗਾ ਤੁਸੀਂ ਆ ਗਏ ਹਾਂ ਮੈਂ ਤਾਂ ਆ ਗਿਆ ਕੀ ਹੋ ਰਿਹਾ ਬਸ ਸਿਰ 'ਚ ਦਰਦ ਹੁੰਦਾ ਸੀਗਾ ਤਾਂ ਪਈ ਸੀਗੀ ਅੱਛਾ ਤੇ ਬਾਹਰੇ ਬੈਠੀ ਸੀਗੀ ਉਹ ਬੀਬੀ ਬੁੜ ਬੁੜ ਕਰਦੀ ਰਹਿੰਦੀ ਹੈ ਸਾਰਾ ਦਿਨ ਮੈਨੂੰ ਨਹੀਂ ਤੁਹਾਨੂੰ ਇੰਨਾ ਨਹੀਂ ਪਤਾ ਮੇਰੇ ਤੋਂ ਇਸ ਹਾਲਤ 'ਚ ਕੋਈ ਕੰਮ ਹੁੰਦਾ ਉਹ ਕਹਿੰਦੀ ਕਦੇ ਆਹ ਕਰ ਲਾ ਕਦੇ ਆਹ ਕਰ ਲਾ ਵੀ ਐਂ ਤਾਂ ਦੇਖ ਲਓ ਤੁਸੀਂ ਹੁਣ ਆਪਦਾ ਵੀ ਕੋਈ ਨਾ ਦੱਸੀ ਰਲ ਮਿਲ ਕੇ ਕਰ ਲਿਆ ਕਰੋ ਕੰਮ ਜੇ ਚੱਲ ਬੋਝ ਭਾਰ ਵਾਲਾ ਨਹੀਂ ਹੁੰਦਾ ਹੌਲਾ ਕੰਮ ਕਰ ਲਿਆ ਕਰ ਕੋਈ ਹੁਣ ਬੇਬੇ ਵਿਚਾਰੀ ਕਿਵੇਂ ਕਰੇ ਇੰਨਾ ਕੰਮ ਦੱਸ ਮੇਰੀ ਗੱਲ ਸੁਣੋ ਨਾ ਤਾਂ ਮੇਰੇ ਤੋਂ ਹਲਕਾ ਫੁਲਕਾ ਹੋਵੇ ਨਾ ਮੇਰੇ ਤੋਂ ਹੋਵੇ ਭਾਰ ਜੇ ਨਹੀਂ ਤੁਹਾਡੇ ਬੇਬੇ ਤੋਂ ਕੋਈ ਕੰਮ ਹੁੰਦਾ ਨਾ
ਕੋਈ ਨੌਕਰਾਣੀ ਰੱਖ ਲਓ। ਨੌਕਰਾਣੀ ਕਿਹੜਾ ਲੈ ਕੇ ਆ ਜੀ ਹੈ ਕੋਈ, ਕਿੰਨੇ ਕਿੰਨੇ ਪੈਸੇ ਮੰਗਦੀਆਂ ਨੇ, ਕਿੱਥੋਂ ਲਿਆਵਾਂ ਮੈਂ ਪੈਸੇ? ਕਿਉਂ ਬਹਾਨੇ ਘੜਦੇ ਹੋ ਤੁਸੀਂ, ਜੇ ਨਹੀਂ ਤੁਹਾਡੇ ਤੋਂ ਮੈਂ ਸਾਂਭੀ ਜਾਂਦੀ ਨਾ, ਮੈਂ ਆਪਣੇ ਪੇਕੀ ਚਲੀ ਜਾਂਦੀ ਹਾਂ। ਠੀਕ ਹੈ, ਚੱਲ ਕੋਈ ਨਾ ਬੇਬੇ, ਤਾਂ ਮੈਂ ਕਹਿ ਨਹੀਂ ਸਕਦਾ, ਬਾਪੂ ਨਾਲ ਕਰੂੰ ਗੱਲ ਮੈਂ। ਚਲੋ ਠੀਕ ਹੈ, ਚੱਲ ਕਰ ਲਾ ਰਾਮ ਇਹਨੇ। ਚਲੋ ਠੀਕ ਹੈ, ਜਾ। ਕੀ ਹੋ ਗਿਆ, ਤੂੰ ਕਿਵੇਂ ਬਾਸੀ ਜਾਂ ਮੂੰਹ ਕਰੀ ਬੈਠੀ ਹੈ? ਨਾ ਬਾਸੀ ਮੂੰਹ ਨਾ ਕਰਾਂ, ਹੋਰ ਕੀ ਕਰਾਂ। ਆਹ ਕੱਪੜੇ ਤੈਅ ਕਰਨ ਨੂੰ ਕਿਹਾ ਤੀ ਬਹੂ ਨੂੰ, ਅੰਦਰ ਵਾਗੀ ਉੱਠ ਕੇ ਸੌ ਸੌ ਕੁਛ ਸੁਣਾ ਕੇ ਗਈ ਹੈਗੀ। ਕਹਿੰਦੀ ਤੂੰ ਕਰ ਲਾ, ਕਹਿੰਦੀ ਤੇਰੇ ਕਿਹੜਾ ਵੱਢ ਰਹੇ ਨੇ, ਤੇਤੋਂ ਨਹੀਂ ਕਰਿਆ ਜਾਂਦਾ, ਸਾਰਾ ਦਿਨ ਮੈਂ ਡੰਗਰਾਂ 'ਚ ਡੰਗਰ ਹੋ ਹੀ ਰਹਿੰਦੀ ਹਾਂ। ਦੱਸ ਉਸ ਤਾਂ ਤੜਕੀ ਵਗ ਜਾਂਦੇ ਹੋ, ਘਰੋਂ ਨਿਕਲ ਜਾਂਦੇ, ਤੁਹਾਨੂੰ ਕਿਹੜਾ ਪਤਾ ਲੱਗਦਾ ਗਾ। ਉਹ ਫਿਰ ਤੂੰ ਕਿਹੜਾ ਲੱਸੀ ਹੋ ਜਾਏਂਗੀ ਜੇ ਤੂੰ ਕਰ ਲੇਂਗੀ? ਨਾ ਸਾਰਾ ਦਿਨ ਹੀ ਕਰੀ ਜਾਵਾਂ, ਭਾਂਡੇ ਉਹ ਨਹੀਂ ਮਾਂਜਦੀ, ਆਹ ਤਾਂ ਬੈਠੀ ਬੈਠੀ ਨੇ ਕੱਪੜੇ ਤੈਅ ਲਾਉਣੀ ਤੇ ਇਹ ਨਹੀਂ ਲਾਈ ਹੈਗੀ। ਦੱਸ ਕੁਛ ਨਹੀਂ ਕਰਦੀ ਹੈਗੀ, ਸਾਰਾ ਦਿਨ ਪਈ ਰਹਿੰਦੀ ਹੈਗੀ, ਸਾਰਾ ਦਿਨ ਮੰਜੇ ਤੋੜੀ ਜਾਂਦੀ ਹੈ। ਦੱਸ ਮੇਰੇ ਕੀ ਯਾਰ, ਉਹਦਾ ਬੰਨਿਆ ਹੋਇਆ ਮੇਰੇ ਨਾਲ ਵੀ ਸਾਰਾ ਦਿਨ ਮੈਂ ਹੀ ਕਰਨਾ ਗਾ। ਦੱਸ ਕਿ ਮੇਰੇ 'ਚ ਇਕੱਲੀ 'ਚ ਭੌਰ ਘੁੱਕਦੇ ਨੇ, ਕਿ ਮੈਂ ਸੁੱਤੀ ਉੱਠ ਕੇ ਕਰਨੀ ਹੈ ਰਾਤ ਨੂੰ ਇਕੱਲੀ। ਉਹ ਫਿਰ ਕਰ ਲੈ, ਏਡਾ ਕਿੱਡਾ ਕੁ ਕੰਮ ਹੈ, ਊਂ ਹੀ ਲੱਗ ਰਹੀਆਂ ਕਰਮਾਂ ਨੂੰ ਰੋਣਾ ਕਰਨੇ ਲੱਗ ਰਹੀਆਂ, ਹੋਰ ਕੀ ਕਰਾਂ ਫਿਰ, ਮੈਨੂੰ ਤਾਂ ਕਰਨਾ ਪਊਗਾ, ਕਿਸੇ ਦਾ ਸੁੱਖ ਨਹੀਂ ਸਾਰਾ ਨਹੀਂ ਹੈਗਾ, ਦੱਸ ਕੀ ਕਰਾਂ। ਮੇਰੇ ਸਲਦੇ ਨੇ ਚਾਹ ਨਹੀਂ ਪੁੱਛਿਆ, ਪਾਣੀ ਨਹੀਂ ਪੁੱਛਿਆ, ਹੋ ਰਿਹਾ ਆਪਦਾ ਰੰਡੀ ਰੋਣਾ ਪਾ ਕੇ ਬਹਿ ਗਈ। ਬਹੁਤ ਤੋਂ ਕਰਾ ਲਓ ਘੁੱਟ ਚਾਹ, ਦੇ ਦੂਗੀ ਤੁਹਾਨੂੰ ਚਾਹ, ਇਹਨੇ ਵੀ ਨਹੀਂ ਸੁਣੀ ਹੈਗੀ, ਇਹ ਵੀ ਚੁੱਪ ਕਰਕੇ ਵੱਗ ਗਿਆ। ਦੱਸ ਕਿਹਨੂੰ ਦੱਸਾਂ ਹੋਰ। ਉਹ ਪੁੱਤ ਵੱਢ ਲਿਆ ਹਰਾ? ਹਾਂ ਬਾਪੂ ਵੱਢ ਲਿਆ, ਇੱਕ ਪੰਡ ਤਾਂ ਹੋ ਗਈ, ਮੈਂ ਦੋ ਕੁ ਥੱਬੇ ਹੋਰ ਵੱਢ ਲਿਆ, ਵਧੀਆ ਹੋ ਰਿਹਾ ਹੁਣ ਤਾਂ ਹਰਾ। ਚੱਲ ਦੋ ਇਹ ਕਰ ਲੈ ਪੁੱਤ, ਹਰਾ ਤਾਂ ਖੁੱਲਾ ਹੋ ਰਿਹਾ ਹੁਣ ਤਾਂ ਸੁੱਖ ਨਾਲ, ਨਿੱਘੇ ਦਿਨ ਆ ਗਏ। ਐਂ ਕਹਿੰਦਾ ਦੀ ਲੈ ਪਾਵਾਂ ਫਿਰ ਮੈਂ? ਕੋਈ ਨਾ ਬਾਪੂ, ਇਹ ਤਾਂ ਮੈਂ ਆਪੇ ਪਾ ਕੇ ਸਿੱਟ ਦੂੰਗਾ। ਅੱਛਾ ਬਾਪੂ, ਇੱਕ ਗੱਲ ਕਰਨੀ ਤੇਰੇ ਨਾਲ। ਦੱਸ ਫਿਰ। ਬਾਪੂ ਸਮਝ ਨਹੀਂ ਆਉਂਦੀ, ਸਾਰਾ ਦਿਨ ਬੇਬੇ ਤੇ ਦੇਖ ਉਹ ਤੇਰੇ ਵਾਲੀ ਨੂੰ ਲੜੀ ਜਾਂਦੀਆਂ ਨੇ, ਪਤਾ ਨਹੀਂ ਕੀ ਤਾਂ ਹੋ ਰਿਹਾ, ਕੀ ਨਾਲ ਕਿੰਨਾ ਕੁ ਕੰਮ ਹੈ। ਉਹ ਮੈਂ ਵੀ ਕੱਲ੍ਹ ਗਿਆ ਜਦੋਂ ਘਰੇ ਕਿਹੜਾ, ਮੈਨੂੰ ਜਾਣ ਸਾਰ ਲੱਗ ਗਈ ਕਰਮਾਂ ਨੂੰ ਰੋਣ, ਆਹ ਨਹੀਂ ਕਰਦੀ ਨੂੰ, ਆਹ ਨਹੀਂ, ਆਪਣੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਪੁੱਤ? ਸਮਝ ਨਹੀਂ ਆਉਂਦੀ, ਦੇਖਾ ਕਿਵੇਂ ਹੱਸਦੇ ਵੱਸਦੇ ਰਹਿੰਦੇ ਤੇ ਗੇ ਆਪਾਂ, ਹੁਣ ਸਾਰਾ ਐਂ ਲੱਗਦਾ ਵੀ 10-15 ਦਿਨਾਂ 'ਚੋਂ ਪਤਾ ਨਹੀਂ ਤਾਂ ਕੀ ਤਾਂ ਹੋ ਰਿਹਾ, ਕੀ ਨਾ, ਉਹਦਾ ਮੂੰਹ ਉੱਧਰ ਨੂੰ, ਉਹਦਾ ਉੱਧਰ ਨੂੰ। ਚੱਲ ਪੁੱਤ, ਗੱਲ ਤਾਂ ਕੋਈ ਜ਼ਰੂਰ ਹੈ, ਕੋਈ ਨਾ ਫਿਰ ਵੀ। ਬਾਪੂ ਤੂੰ ਸਿਆਣਾ, ਕੋਈ ਕੱਢ ਹੱਲ ਇਹਦਾ। ਹੱਲ ਤਾਂ ਪੁੱਤ ਦੇਖ, ਨਜ਼ਰ ਨੁਜ਼ਰ ਵਾਲੀ ਗੱਲ ਤਾਂ ਨਹੀਂ ਹੈਗੀ, ਗੱਲ ਤਾਂ ਕੋਈ ਹੋਰ ਹੈ ਜ਼ਰੂਰ। ਫਿਰ ਬਾਪੂ ਘਰ ਕੋਈ ਇਹਦਾ ਮਸਲਾ ਹੱਲ ਨਹੀਂ, ਆਏ ਤਾਂ ਆਪਣਾ ਕੰਮ ਚੱਲਣਾ ਨਹੀਂ ਦੇਖ। ਫਿਰ ਪੁੱਤ ਆਪਾਂ ਨੂੰ ਕਹਿਣਾ ਘੱਟੋ ਘੱਟ ਇੱਕ ਦਿਨ ਪੂਰਾ ਡਿਊਟੀ ਦੇਣੀ ਪਊਗੀ 12 ਘੰਟੇ। ਆਪਣਾ ਜੇ ਘਰ 'ਚ ਖੁਸ਼ੀ ਰਹਿਣੀ ਹੈ ਇੱਕ ਦਿਨ ਕੀ, ਸਾਡਾ 2 ਦਿਨ ਦੇਵਾਂਗੇ ਆਪਾਂ ਡਿਊਟੀ। ਚੱਲ ਐਂ ਕਰੀ ਪੁੱਤ, 6 ਘੰਟੇ ਤਾਂ ਦੇਖ ਮੈਂ ਬੈਠੂੰਗਾ, ਜਦ ਤਾਂ ਨਹੀਂ ਮੈਥੋਂ ਬੈਠਿਆ ਜਾਣਾ। ਅੱਛਾ ਹਾਂ, ਦੇਖ ਮੋਬਾਈਲ ਤਿਰ ਲਵੇ ਵੀ ਹੈ, ਮਿਲ ਲਵੇ ਵੀ ਹੈ। ਠੀਕ ਹੈ ਬਾਪੂ, ਹਾਂ ਬਸ ਡਿਊਟੀ ਦੇ 6 ਘੰਟੇ, ਜਿਹੜਾ ਹੱਲ ਨਿਕਲੇਗਾ ਉਹੀ ਕਰੂੰਗਾ ਮੈਂ। ਚੱਲ ਠੀਕ ਹੈ ਪੁੱਤ, ਫਿਰ ਪਾ ਲੈ ਹਰਾ। ਕੋਈ ਨਾ ਤਾਂ ਮੈਂ ਚੱਕ ਕੇ ਆਪੇ ਡੇ ਗਿਆ ਆਊਂਗਾ, ਆਣਾ ਮੈਂ ਵੀ ਕਰੀ ਜਾਣਾ। ਹਾਂ ਚੱਲ, ਮੈਂ ਉੱਧਰ ਗੇੜਾ ਮਾਰਿਆ ਮੈਂ ਤੇਰੀ। ਕੋਈ ਨਾ ਮਾਰਿਆ ਇਹਨੇ ਤੂੰ ਗੇੜਾ। ਹੋਰ ਬਹੂ ਰਾਣੀਆਂ ਕਿਵੇਂ ਹੈ? ਸਤਿ ਸ਼੍ਰੀ ਅਕਾਲ ਚਾਚੀ, ਆ ਜਾ ਬਹਿ। ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆਉਣੇ ਹੋਏ? ਠੀਕ ਠਾਕ ਆ, ਤੂੰ ਦੱਸ ਕਿਵੇਂ? ਠੀਕ ਰਹਿੰਦੀ ਹੈ? ਹਾਂ ਚਾਚੀ, ਹੁਣ ਤਾਂ ਠੀਕ ਹੈ। ਮੌਜਾਂ ਨੇ ਹੁਣ ਤਾਂ? ਹਾਂ ਚਾਚੀ, ਜਮੀ ਮੈਂ ਤਾਂ ਤੇਰੀ ਗੱਲ ਮੰਨ ਕੇ ਨਾ ਸਵਰਗ 'ਚ ਆ ਗਈ। ਅੱਛਾ, ਤਾਂ ਹੀ ਤਾਂ ਮੈਂ ਤੈਨੂੰ ਚੰਗੀ ਸਲਾਹ ਦਿੱਤੀ ਸੀਗੀ। ਅੱਛਾ, ਹੁਣ ਤਾਂ ਨਹੀਂ ਤੇਰੀ ਸੱਸ ਤੰਗ ਕਰਦੀ ਤੈਨੂੰ? ਨਾ ਚਾਚੀ, ਮੈਂ ਤਾਂ ਕਹਿਤਾ ਤੇ ਆਪ ਕੰਮ ਕਰੋ ਚਾਹੇ ਨੌਕਰਾਣੀ ਤੋਂ ਕਰਾਓ, ਸਾਰਾ ਦਿਨ ਹੀ ਮੈਨੂੰ ਲਾਈ ਜਾਂਦੀ ਸੀਗੀ ਕੰਮ। ਵਧੀਆ ਕਰਿਆ। ਹੋਰ ਚੱਲ, ਹੁਣ ਤਾਪੀ ਕਰਦੀ ਹੋਣੀ ਸਾਰਾ ਹੈ? ਹਾਂ ਚਾਚੀ, ਹੁਣ ਤਾਪੀ ਕਰਦੀ ਹੈ। ਚੱਲ ਵਧੀਆ, ਨਾਲੇ ਤੈਨੂੰ ਸੁੱਖ ਹੋ ਗਿਆ ਹੈ ਨਾ? ਹਾਂ ਚਾਚੀ, ਧਿਆਨ ਰੱਖਿਆ ਕਰ ਨਾਲੇ ਆਪਦਾ, ਨਾਲੇ ਜਵਾਕ ਦਾ। ਮੈਂ ਤਾਂ ਦੇਖ ਤੇਰੇ ਫਾਇਦੇ ਦੀ ਉਹ ਗੱਲ ਕਹਿ ਕੇ ਗਈ ਸੀਗੀ। ਹਾਂ ਚਾਚੀ, ਤੂੰ ਤਾਂ ਮੈਂ ਹੁਣ ਸੋਚਦੀ ਹਾਂ ਵੀ ਹਾਂ ਚਾਚੀ ਨੇ ਮੇਰਾ ਕਿੰਨਾ ਫਾਇਦਾ ਸੋਚਿਆ। ਤਾਂ ਹੀ ਤਾਂ ਕਹਿੰਦੀ ਹਾਂ, ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਹੀ ਸੀਗੀ। ਚੱਲ ਚੰਗਾ, ਧਿਆਨ ਰੱਖੀ, ਚੰਗਾ? ਠੀਕ ਹੈ ਚਾਚੀ। ਨੀ ਭੈਣੇ ਕਿੱਥੇ ਹੈ? ਦਿੰਦੀ ਨਹੀਂ ਹੈਗੀ। ਨੀ ਭੈਣੇ ਆਤੀ ਗਈ। ਨਹੀਂ ਬਹਿ ਜਾ ਭੈਣੇ, ਦਮ ਲੈ ਲਿਆ ਕਰ, ਦੋ ਘੜੀ ਸਾਰਾ ਦਿਨ ਫਿਰਦੀ ਰਹਿੰਦੀ ਹੈ ਤੂੰ ਤਾਂ। ਨਹੀਂ ਕੀ ਕਰਾਂ ਭੈਣੇ, ਸਰਦਾ ਨਹੀਂ ਫਿਰ, ਹੁਣ ਕਰਨਾ ਪੈਂਦਾ। ਨਹੀਂ ਉਦੋਂ ਮੈਂ ਤੈਨੂੰ ਕਿਹਾ ਕਰਦੀ ਭੈਣੇ, ਉਦੋਂ ਤਾਂ ਤੇਰੇ ਬੁੱਥ 'ਚ ਬੜੀ ਨਹੀਂ ਹੈਗੀ। ਨਹੀਂ ਹੋਰ ਭੈਣੇ, ਤੇਰੀ ਮੰਨ ਲੈਂਦੀ ਵਧੀਆ ਰਹਿੰਦੀ ਨਾ। ਆਪ ਕਿੱਥੇ ਹੁਣ ਉਹ ਮਹਾਰਾਣੀ ਦਿੰਦੀ ਨਹੀਂ ਕਿਤੇ?
महाराणी ने की करना भैने और लग रही नार के दाने कट कट के कला कला चुग चुग खान लग रही अंदर बैठी बैडा से उन्हें की करना नहीं चमला ही नहीं कद फल कद फ्रूट कद कुछ कद कुछ ना जो मैं तेन कहा कर दी हूँ बेड़ा लंघ गया भैने हूँ फिर बतेरी वाली भेने की पता हों की बनूगा मेरे नाल हजे तो गाह गाह पता लगूगा मेनु भी मैं भी नहीं उदो सुधरी हैगी तू माड़ा मोटा मुंडे नू कहा करता नहीं भेने कहे काम धंधे कोई नहीं सुनता भैने मेरी तो वह भी उस बन रहा होना होर लै भैने देख दिया कोई काम धंधा कर दी बैठे तो कितने सरदा गा कर लै भैने होर तो तू करेंगी उदा तो मेरी मनी नहीं हैगी हो होर बापू ठीक है बता आ गया हाँ मैं तो आ गया हूँ आए दस मैनू जी मैं तेरी 6 घंटे की ड्यूटी लाई थी ना ਉਹ 'ਚ ਤੈਨੂੰ ਕੁਛ ਪਿਆ ਪੱਲੇ ਹਾਂ 6 ਘੰਟੇ ਸਾਰਾ ਕੁਛ ਪੱਲੇ ਪੈ ਗਿਆ ਅੱਛਾ ਆਹ ਦੇਖੋ ਆਹ ਵੀਡੀਓ ਬਣਾਈ ਹੈ ਮੈਂ ਉਹ ਜਿਹੜੀ ਆਪਣੀ ਕਮਾਂਡਰ ਨਹੀਂ ਹੈਗੀ ਅੱਛਾ ਆਹ ਦੇਖੋ ਸਾਰੀ ਲੁੱਤੀ ਲਾ ਕੇ ਉਹ ਜਾਂਦੀ ਹੈ ਆਹ ਦੇਖੋ ਇਹ ਤਾਂ ਗੱਲ ਪੁੱਤ ਤੇਰੀ ਠੀਕ ਹੈ ਤਾਂ ਆਪਣਾ ਘਰ ਪੱਟਣ 'ਤੇ ਲੱਗੀ ਹੋਈ ਹੈ ਜਮੀ ਘਰ ਪੱਟਣ 'ਤੇ ਕੀ ਪੁੱਤ ਪੱਟ ਤਾਂ ਦੀ ਆਪਣਾ ਤਾਂ ਘਰ ਆਹ ਦੇਖੋ ਉਦੋਂ ਬਾਅਦ ਪਤਾ ਕੀ ਹੈ ਪਹਿਲਾਂ ਤਾਂ ਦੇਖ ਮੇਰੀ ਨੂੰਹ ਨੂੰ ਉਹ ਕਿਆ ਕੇ ਗਈ ਚੁਗਲੀਆਂ ਲਾ ਕੇ ਉਦੋਂ ਬਾਅਦ ਫਿਰ ਜਦੋਂ 6 ਘੰਟੇ ਮੈਂ ਡਿਊਟੀ ਦਿੱਤੀ ਤੇਰੀ ਬੇਬੇ ਦੇ ਲੱਗ ਰਹੀ ਸੀ ਕੰਨ ਭਰਨ ਵੀਡੀਓ ਮਿਲ ਲਵੇ ਵੀ ਹੈ ਉਹ ਤਾਂ ਜਰਿਆ ਨਹੀਂ ਗਿਆ ਆਪਣਾ ਘਰ ਹੱਸਦਾ ਵੱਸਦਾ ਦੇਖ ਕੇ ਹਨਾ ਲੈ ਕਰ ਤੇਰੀ ਬੇਬੇ ਨੂੰ ਉਰੇ ਬੋਲ ਮਾਰ ਉਹਨਾਂ ਨੂੰ ਸਮਝਾਉਣੇ ਆ ਵੀ ਆਪਣਾ ਘਰ ਤਾਂ ਉਹ ਲੱਗ ਰਹੀ ਹੈ ਪੱਟਣ ਬੇਬੇ ਜੱਸੀ ਬੇ ਹਾਂ ਪੁੱਤ ਕੀ ਹੋ ਗਿਆ ਕਿਉਂ ਲੱਗ ਰਹੇ ਰੁੱਕੇ ਮਾਰਨ ਬਹਿ ਜਾ ਬਹਿ ਕੇ ਸੁਣ ਗੱਲ ਬੇ ਕੀ ਹੋ ਗਿਆ ਆ ਜਾ ਪੁੱਤ ਤੂੰ ਵੀ ਆ ਜਾ ਖੈਰ ਵੀ ਆ ਆ ਦਿਖਾ ਪੁੱਤ ਵੀਡੀਓ ਆ ਦੇਖ ਲੈ ਗਵਾਂਡਣ ਦੀ ਕਰਤੂਤ ਜਿਹੜੀ ਤੁਹਾਨੂੰ ਪਟਕਾਉਂਦੀ ਫਿਰਦੀ ਹੈ ਉਹਦੇ ਕੋਲ ਉਹਦੀ ਉਹਦੇ ਕੋਲ ਉਹਦੀ ਆ ਦੇਖ ਆ ਦੇਖ ਨਹੀਂ ਮੈਂ ਮਰ ਜਾ ਲਾਉਦਾ ਬੈਜੇ ਬੇੜਾ ਉਹਦਾ ਦੇਖ ਲੈ ਆ ਬਾਪੂ ਵਾਲੀ ਵੀ ਦੇਖ ਲੈ ਬਾਕੀ ਵੀਡੀਓ ਕ ਲੈ ਆ ਮੈਂ ਤੁਸੀਂ ਨੇ ਕੀਦੀ ਵੀਡੀਓ ਕਰਖੀ ਆ ਇਹ ਆ ਦੇਖ ਲੈ ਤੇਰੇ ਲਵੇ ਕੋਸਾ ਤੇਰੀ ਨੂੰ ਲਵੇ ਕੋਸਾ ਆ ਦੇ ਲੋ ਬਾਪੂ ਜੀ ਮੇਰੇ ਕੋਲ ਤਾਂ ਆ ਕੇ ਪੁੱਤ ਪੁੱਤ ਕਰਦੀ ਆ ਉਹ ਬੀਬੀ ਕੋਲੇ ਕਹਿੰਦੀ ਆ ਮਹਾਰਾਣੀ ਮੈਨੂੰ ਦੇ ਹਾਂ ਹੁਣ ਖੁੱਲ ਗਈਆਂ ਅੱਖਾਂ ਮੈਨੂੰ ਨਹੀਂ ਪਤਾ ਤੀਗਾ ਜੀ ਵੀ ਉਹ ਇੰਨੀ ਭੜਕਾਉਂਦੀ ਆ ਸਾਨੂੰ ਸਾਡਾ ਤਾਂ ਦੇਖ ਲਾ ਕਿੰਨਾ ਪਿਆਰ ਤੀਗਾ ਉਸੇ ਨੇ ਵਿਗਾੜ ਪਾਇਆਗਾ ਦੇਖ ਲਾ ਤੂੰ ਗੱਲ ਸੁਣ ਮੇਰੀ ਧਿਆਨ ਨਾਲ ਆ ਦੇਖ ਲੈ ਇਹ ਤਾਂ ਮੈਂ ਉਹੀ ਮੇਰੇ ਦਿਮਾਗ 'ਚ ਆ ਗਈ ਗੱਲ ਵੀ ਕੋਈ ਤਾਂ ਕੋਈ ਗੱਲ ਜ਼ਰੂਰ ਹੈ ਵੀ ਐਂ ਆਪਣੇ 6 ਸਾਲ ਭਰ ਤਾਂ ਦੇਖ ਕਿੰਨਾ ਹੱਸਦੇ ਖੇਡਦਿਆਂ ਤਾਂ ਲੰਘਿਆ ਸੀ ਵੀ ਇੱਕੋ ਦਾ ਮੈਂਟਾ ਕੀ ਭਚਾਲ ਆ ਗਿਆ ਹੋਰ ਬਾਪੂ ਹਾਂ ਫਿਰ ਉਹਨੂੰ ਬੁਲਾ ਕੇ ਕਰ ਮਸਲਾ ਹੱਲ ਫਿਰ ਦੁਬਾਰੇ ਕਦੇ ਕਿਸੇ ਦੇ ਹੋਰ ਨਹੀਂ ਲਾਉ ਲੁੱਤੀ ਇਹੀ ਜੀ ਉਹ ਐਂ ਕਿਵੇਂ ਆਊਗੀ ਹੁਣ ਕੋਈ ਨਾ ਗੱਲ ਸੁਣ ਹਾਂ ਹੁਣ ਦੇਖ ਤੇਰੇ ਲਵੇ ਭੱਜੀ ਆਂਦੀ ਹੈ ਹਾਂ ਇਹਦੇ ਲਵੇ ਭੱਜੀ ਆਂਦੀ ਹੈ ਤੂੰ ਉਹਨੂੰ ਕਹਣਾ ਪਿਆਰ ਜੇ ਨਾ ਬੁਲਾ ਉਹਨੂੰ ਪਤਾ ਨਾ ਲੱਗਣ ਦੇ ਵੀ ਗੱਲ ਕੀ ਹੈ ਗੱਲ ਕੀ ਹੈ ਉਹਨੂੰ ਕਹੀਂ ਕਹਦੇ ਕਹਿੰਦੇ ਅੱਜ ਸਾਰੇ ਘਰੋਂ ਬਾਹਰ ਜਾ ਰਹੇ ਨੇ ਕਹਿੰਦੇ ਮੇਰੇ ਤਾਂ ਜੀ ਨਹੀਂ ਲੱਗਦਾ ਢਿੱਡ ਫਰੋਲ ਨੂੰ ਜੀ ਜਾ ਕਰਦਾ ਤੂੰ ਆ ਜਾ ਇੱਕ ਹੋਰ ਹੈ ਬੇਬੇ ਅਸੀਂ ਤਾਂ ਹੱਥ ਲਾਉਂਦੇ ਬੁਰੇ ਲੱਗਾਂਗੇ ਸਮਝ ਗਿਆ ਤੁਸੀਂ ਬਦਲੋ ਸਪੇਅਰ ਪਾਰਟ ਉਹਦਾ ਸਮਾਰ ਕੇ ਮੈਂ ਤਾਂ ਗੁੱਤਣੀ ਪਾੜ ਦੂੰਗੀ ਮੇਰੀ ਸੱਪਣ ਦੀ ਇੰਨੇ ਕੋ ਦੇ ਕੰਨ ਹੋ ਜਾਣਗੇ ਅੱਗੇ ਨੂੰ ਕਿਸੇ ਦੇ ਹੋਰ ਦਾ ਘਰ ਨਹੀਂ ਪੱਟੂਗੀ ਮੈਂ ਤਾਂ ਉਹਨੂੰ ਕਿਸੇ ਦੇ ਜਾਣ ਜੋਗੀ ਨਹੀਂ ਸੱਟਣਾ ਹੈਗਾ ਘਰ ਪੱਟਣ ਦੀ ਕੀ ਚੱਲ ਮਾਰ ਹਿੰਮਤ ਮਾਰ ਫਿਰ ਹੁਣ ਤੂੰ ਕਿਹੜਾ ਬੁਲਾ ਉਹਨੂੰ ਉਰੇ ਬਿਠਾ ਲਾਂਗੇ ਨਾਲੇ ਬੁਲਾਵਾਂਗੇ ਉਹਦੇ ਘਰ ਵਾਲੇ ਨੂੰ ਫਿਰ ਚੱਲ ਤੁਸੀਂ ਐਂ ਕਰੋ ਤੁਸੀਂ ਅੰਦਰ ਜਾਓ ਮੈਂ ਮਾਰਦੀ ਆ ਬਾਜ਼ ਹਾਂ ਅਸੀਂ ਤੈਨੇ ਲੁੱਕੇ ਬਹਿਨੇ ਤੂੰ ਕਹਦੇ ਮੈਂ ਤਾਂ ਇਕੱਲੀ ਆ ਉਹ ਤਾਂ ਜਾ ਰਹੇ ਨੇ ਕਹਦੇ ਬਾਹਰ ਠੀਕ ਆ ਮੈਂ ਲਿਆਉਂਦੀ ਆ ਬੁਲਾ ਕੇ ਤੂੰ ਬਹਾਨਾ ਮਾਰਦੀ ਨਾਲੇ ਉਹਨੂੰ ਸੱਚਾਈ ਆ ਜੂਗੀ ਕਹਦੇ ਮੇਰੀ ਨੂੰਹ ਦੇ ਕਹਦੇ ਉਹ ਚੈੱਕ ਕਰਾਣ ਗਏ ਨੇ ਦਿਨ ਪੂਰੇ ਹੋ ਰਹੇ ਨੇ ਹੈ ਹਾਂ ਮਾਰਦੀ ਬਾਹਰ ਆ ਜਾ ਚੱਲ ਠੀਕ ਆ ਅਸੀਂ ਲੈ ਲਿਆ ਲੁੱਕੇ ਅੰਦਰ ਮੇਰੀ ਸੌਕਣ ਨੇ ਲਾ ਲਾ ਉਂਗਲੀਆਂ ਮੈਂ ਤਾਂ ਲੱਤੋਂ ਲੰਗੜੀ ਕਰਤੀ ਮੈਂ ਜਾਂਦੀ ਹਾਂ ਜਾ ਕੇ ਦੇਖਦੀ ਹਾਂ ਉਹਦੀ ਝੱਟ ਕੁੜੇ ਕੀ ਕਰਦੀ ਆ ਭੈਣੇ ਨਹੀਂ ਆ ਜਾਣੀ ਭੈਣੇ ਸਾਰਾ ਦਿਨ ਨਹੀਂ ਮੁੱਕਦਾ ਹੀ ਨਹੀਂ ਹੈਗਾ ਕੀ ਇਹ ਤਾਂ ਧੰਦੇ ਮੁੱਕਦੇ ਨਹੀਂ ਹੁਣ ਤੈਨੂੰ ਪਤਾ ਤਾਂ ਹੈਗਾ ਚੱਲ ਮੈਂ ਐਂ ਕਹਿੰਦੀ ਤੀ ਕੁੜੇ ਮੇਰਾ ਜੀ ਨਹੀਂ ਲੱਗਦਾ ਇਕੱਲੀ ਦਾ ਜਿਨਾ ਮੈਨੂੰ ਤਾਂ ਘਰ ਵੜ ਵੜ ਖਾਂਦਾ ਗਾ ਮਹਾ ਦੁੱਖ ਸੁੱਖ ਕਰ ਲਾਂਗੇ ਦੋਨੇ ਭੈਣਾਂ ਬੈਠ ਕੇ ਆ ਜਾ ਬਹੂ ਤਾਂ ਹੈ ਨਹੀਂ ਘਰੇ ਕਿੱਥੇ ਜਾ ਰਹੀ ਹੈ ਨਹੀਂ ਉਹ ਤਾਂ ਚੈੱਕ ਕਰਾਉਣ ਗਈ ਹੈਗੀ ਦਿਨ ਪੂਰੇ ਤਾਂ ਹੋ ਰਹੇ ਨੇ ਉਹਦੇ ਤੈਨੂੰ ਪਤਾ ਤਾਂ ਹੈਗਾ ਆ ਜਾ ਅਲਟਰਾਸਾਊਂਡ ਕਰਾਉਣ ਗਈ ਆ ਨਹੀਂ ਹਾਂ ਭੈਣੇ ਮੇਰੇ ਵੀ ਢਿੱਡ 'ਚ ਗੋਲਾ ਜਿਹਾ ਉੱਠੀ ਜਾਂਦਾ ਸੀ ਮਹਾਂ ਲੈ ਰਾਜ ਕੋਲੇ ਜਾਇਆ ਮੈਂ ਦੋ ਗੱਲਾਂ ਕਰਾਂ ਮੇਰਾ ਤਾਂ ਜੀ ਨਹੀਂ ਲੱਗਦਾ ਆ ਜਾ ਭੈਣੇ ਮਾਰ ਆ ਕੀ ਸੰਭਰੂੰਗੀ ਮੈਂ ਤਾਂ ਹੋਰ ਆ ਜਾ ਚੱਲ
ਲਾ ਜਾ ਕੁੜੇ ਪੈਣੇ ਨਹੀਂ ਆ ਜਾ ਨਹੀਂ ਪੈਣੇ ਹਾਏ ਹਾਏ ਆ ਸੁਣਾ ਕੀ ਨਹੀਂ ਪੈਣੇ ਕੀ ਸੁਣਾਵਾਂ ਅੱਜ ਫਿਰ ਨਿਕਲ ਗਈ ਹੈ ਨਹੀਂ ਪੈਣੇ ਮੈਨੂੰ ਦੱਸ ਪਹਿਲਾਂ ਹੈ ਨਾ ਪਹਿਲਾਂ ਸਾਡਾ ਘਰ ਪਾੜ ਕੇ ਤੈਨੂੰ ਕੀ ਮਿਲਦਾ ਮੇਰੇ ਮੂੰਹ ਤੇ ਤੁਹਾਨੂੰ ਮੇਰੀ ਸੌਕੜੇ ਕੁਛ ਹੋਰ ਆ ਮੇਰੀ ਨੂੰਹ ਦੇ ਮੂੰਹ ਤੇ ਕੁਛ ਹੋਰ ਆ ਹੈ ਨੀ ਤੈਨੂੰ ਕੌਣ ਕਹਿੰਦਾ ਲੈ ਪਹਿਲਾਂ ਦਾ ਦੱਸ ਮੈਂ ਤਾਂ ਤੇਰੇ ਫਾਇਦੇ ਦੀ ਗੱਲਾਂ ਕਰਦੀ ਸੀਗੀ ਨਹੀਂ ਮੈਨੂੰ ਆਪ ਕਹਿੰਦੀ ਸੀ ਉਦੋਂ ਨਹੀਂ ਮੇਰੇ ਪਿਓ ਦੇ ਰੰਨੇ ਮੈਨੂੰ ਸਾਰਾ ਪਤਾ ਕਿਹੜੇ ਫਾਇਦੇ ਦੀਆਂ ਗੱਲਾਂ ਕਰਦੀ ਸੀ ਸਾਡਾ ਘਰ ਐਂ ਪਾੜਦਾ ਜਿਵੇਂ ਦੁੱਧ ਪਾੜਦਾ ਹੁੰਦਾਗਾ ਨੀ ਤੈਨੂੰ ਕੌਣ ਕਹਿੰਦਾ ਲੈ ਦੱਸ ਪਹਿਲਾਂ ਨੀ ਤੇਰੇ ਪਤੰਦਰਾਂ ਨੇ ਵੀਡੀਓ ਬਣਾ ਰੱਖਿਆ ਦੋਨਾਂ ਨੇ ਚੁਗਲੀਆਂ ਦੀ ਕੁੜੇ ਆ ਜਾ ਬਾਹੂ ਕਿੱਧਰ ਬਾਗੀ ਨਾ ਬੋਲ ਤੈਨੂੰ ਕਹਿੰਦੀ ਨਹੀਂ ਤੇ ਗੁੱਸੇ ठंडी किवें हो जा दस बै जा बै जा ਸਬਰ ਕਰ ਲੈ ਹੁਣ ਤਾਂ ਸਾਰਾ ਕੁਛ ਤੇਰੇ ਅੱਖਾਂ ਮੂਰੇ ਆ ਗਿਆ ਤੇਰੇ ਅੱਖਾਂ ਮੂਰੇ ਸਰੋਂ ਫੁੱਲ ਦੀ ਦੀ ਹੁਣ ਤਾਂ ਕੀ ਸਬਰ ਕਰ ਲੈ ਮੇਰਾ ਤਾਂ ਜੀ ਕਰਦਾ ਹਟਾਤੀ ਮਦਾ ਮੇਰਾ ਜੀ ਕਰਦਾ ਗੋਡਾ ਥੱਲੇ ਲੈ ਲਾ ਤੂੰ ਰਹਿਣ ਦੇ ਰਹਿਣ ਦੇ ਲੈ ਦੱਸ ਹਾਏ ਬੇ ਰੱਬਾ ਮੇਰੀ ਨੂੰਹ ਇੰਨੀ ਚੰਗੀ ਸੀ ਤੂੰ ਕੀ ਗਲੇ ਸਵਾਰ ਕੇ ਬਾਈ ਹੋਈ ਭਾਈ ਗੱਲ ਸੁਣ ਲੈ ਆ ਦੇਖ ਲੈ ਤੇਰੇ ਘਰ ਵਾਲੀ ਨੇ ਸਾਡਾ ਘਰ ਤਾਂ ਜਮੀ अपना घर ता पट्टिया दी पट्टिया दी आ इन्हां दा भी पट्टन लग गई घर तू पहला भाई अड कराता ता है ना मेरी कुछ की बात है चंगा माड़ा बोली जांदी थी गल सुन ले लै हुण देख अपना पहला वांगू हसदा वसदा घर हो गया पल्ले बन लो जे कोई सुट लवे चुगली तिर लवे करदा जां मेरी नूं लवे करदा बस इधर दी पाओ इधर दी कड्डो असर नहीं करना किसी गल दा चुगल खोर तक ना एडी कना बीमारी कसूती है पतेंद्र हुण तां एंड हो गया वीडियो दा है तुहानू किवें लगी वीडियो वध तों वध कमेंट करके दसो लाइक शेयर गर्दां ठाल दो ते बाकी गल रही फिर कप्पा देखो ये तो बनाने थोड़ा पता सिक्ख वाली वीडियो तो फनी इदू भी कोई होर नवा जहा मुद्दा लेके आवेंगे पाओ साढ़े हक च वोट करो सपोर्ट लाइक कमेंट शेयर दे गर्दा ही ठाल दो धन्यवाद धन्यवाद।